ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਬਹੁਤ ਵੱਡੀ ਕੁਝ ਹੈਡਲਾਈਨਸ ਇੰਟਰਨੈਸ਼ਨਲ ਤੇ ਗਲੋਬਲ ਅਫੇਅਰਸ ਨੂੰ ਲੈ ਕੇ ਇਸ ਹਫਤੇ ਸੁਣਨ ਨੂੰ ਮਿਲ ਰਹੀਆਂ। ਯੂਰਪ ਦੇ ਵਿੱਚ ਪਹੁੰਚੇ ਹੋਏ ਪ੍ਰੈਜ਼ੀਡੈਂਟ ਬਾਈਡਨ ਪਹਿਲੇ G7 ਸਮਿਟ ਦੇ ਵਿੱਚ ਹਿੱਸਾ ਲੈ ਰਹੇ ਸੀ ਤੇ ਪਿਛਲੇ 2 ਦਿਨਾਂ ਤੋਂ ਨੇਟੋ ਅਲਾਇੰਸ ਦੇ ਜੋ 2 ਦਿਨ ਦੀ ਸਮਿਟ ਸਪੇਨ ਮੁਲਕ ਦੇ ਵਿੱਚ ਹੋ ਰਹੀ ਹੈ ਉਹਦੇ ਵਿੱਚ ਮੌਜੂਦ ਹਨ। ਐਂਡ ਨੇਟੋ ਅਲਾਇੰਸ ਨੂੰ ਲੈ ਕੇ ਕੁਝ ਵੱਡੀ ਹੈਡਲਾਈਨਸ ਇਸ ਵੇਲੇ ਸੁਣਨ ਨੂੰ ਮਿਲ ਰਹੀਆਂ, ਖਾਸ ਕਰਕੇ ਜਦੋਂ ਅਸੀਂ ਰਸ਼ੀਆ ਯੂਕਰੇਨ ਦੀ ਇਸ ਔਨ ਗੋਇੰਗ ਵਾਰ ਦੀ ਗੱਲ ਕਰਦੇ ਹਾਂ। ਨੇਟੋ ਇੱਕ ਵਾਰੀ ਫਿਰ ਰਸ਼ੀਆ ਨੂੰ ਪ੍ਰੈਸ਼ਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਕਿ ਇਸ ਜੰਗ ਦੇ ਵਿੱਚ ਕੋਈ ਨਾ ਕੋਈ ਰੈਜ਼ੋਲੂਸ਼ਨ, ਕੋਈ ਹੱਲ, ਕੋਈ ਕਲੋਜ਼ਰ ਹੋਵੇ ਜਿੱਥੇ ਦਿਨ ਵਰ ਦਿਨ ਇਹ ਜੰਗ ਵੱਧ ਰਹੀ ਹੈ, ਹਿਊਮੈਨਿਟੇਰੀਅਨ ਕ੍ਰਾਈਸਿਸ ਵੱਧ ਰਹੀ ਹੈ, ਲੋਕੀ ਬੇਘਰ ਹੋ ਰਹੇ ਹੈ। ਉੱਥੇ ਜੋ ਵੈਸਟਰਨ ਐਲਾਈਜ਼ ਹਨ, ਨੇਟੋ ਅਲਾਇੰਸ ਹੈਗੀ, ਉਹ ਆਪ ਦਾ ਪ੍ਰੈਸ਼ਰ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇੱਕ ਮਸਕੂਲਰ ਸਟੈਂਸ ਲੈ ਰਹੀ ਹੈ। ਬਹੁਤ ਇੱਕ ਤੁਸੀਂ ਕਹਿ ਲਓ ਪਿਛਲੇ 10 ਤੋਂ ਵੱਧ ਸਾਲਾਂ ਤੋਂ ਇਹੋ ਜਿਹੀ ਮਨੂਵਰਿੰਗ ਨੇਟੋ ਵੱਲੋਂ ਨਹੀਂ ਵੇਖਣ ਨੂੰ ਮਿਲੀ। ਇਨਫੈਕਟ 12 ਸਾਲ ਪਹਿਲੇ 2010 ਦੇ ਵਿੱਚ ਜਦੋਂ ਰਸ਼ੀਅਨ ਪ੍ਰੈਜ਼ੀਡੈਂਟ ਡਿਮਿਟਰੀ ਮੈਡਵਡੇਵ ਨੇਟੋ ਦੇ ਸਮਿਟ ਦੇ ਵਿੱਚ ਪਹੁੰਚੇ ਸੀ, ਨੇਟੋ ਨੇ ਰਸ਼ੀਆ ਨੂੰ ਇੱਕ ਪੋਟੈਂਸ਼ੀਅਲ ਐਲਾਈ ਮੰਨਿਆ ਸੀ। ਬਟ ਅੱਜ ਦੀ ਡੇਟ ਦੇ ਵਿੱਚ ਇਸ ਸਮਿਟ ਦੇ ਵਿੱਚ ਨੇਟੋ ਨੇ ਇਹ ਕਿਹਾ ਹੈ, ਉਹਨਾਂ ਦੀ ਨਵੀਂ ਪ੍ਰਾਇਓਰਿਟੀਜ਼ ਇਹ ਸਾਨੂੰ ਦੱਸਦੀਆਂ ਕਿ ਰਸ਼ੀਆ ਪ੍ਰਾਈਮ ਐਡਵਰਸਰੀ ਹੈ। ਸਭ ਤੋਂ ਵੱਡਾ ਐਡਵਰਸਰੀ ਰਸ਼ੀਆ, ਮਾਸਕੋ ਨੂੰ ਲਿਸਟ ਕੀਤਾ ਗਿਆ ਐਂਡ ਚਾਈਨਾ ਨੂੰ ਵੀ ਇਸ ਨਵੀਂ ਪ੍ਰਾਇਓਰਿਟੀ ਲਿਸਟਿੰਗ ਦੇ ਵਿੱਚ ਇੱਕ ਸਟ੍ਰੈਟੇਜਿਕ ਚੈਲੰਜ ਦੇ ਤੌਰ ਤੇ ਮੈਂਸ਼ਨ ਕੀਤਾ ਗਿਆ। once again fundamental shift post cold war ਜੋ NATO ਦੀ ਸਟ੍ਰੈਟਜੀ ਵੇਖਣ ਨੂੰ ਮਿਲੀ ਸੀ 90s ਦੇ ਵਿੱਚ, early 2000s ਦੇ ਵਿੱਚ, ਉਸ ਤੋਂ ਲੈ ਕੇ ਅੱਜ ਦੀ ਡੇਟ ਦੇ ਵਿੱਚ। but this is not the only announcement coming out of Spain. NATO ਨੂੰ ਲੈ ਕੇ ਇੱਕ expansion ਵੇਖਣ ਨੂੰ ਮਿਲ ਰਹੀ ਹੈ। ਫਿਨਲੈਂਡ ਐਂਡ ਸਵੀਡਨ ਕੰਟਰੀਜ਼ ਨੂੰ, ਮੁਲਕਾਂ ਨੂੰ NATO ਮੈਂਬਰਸ ਬਣਨ ਦੀ ਤੁਸੀਂ ਕਹਿ ਲਓ ਕਲੀਅਰੈਂਸ ਮਿਲ ਚੁੱਕੀ ਹੈ। ਟਰਕੀ ਜੋ ਕਿ ਨੇਟੋ ਮੈਂਬਰ ਕਿੰਨੇ ਪੁਰਾਣੇ ਸਮੇਂ ਤੋਂ, ਓਰੀਜਨਲ ਟਾਈਮਸ ਤੋਂ ਨੇਟੋ ਦਾ ਮੈਂਬਰ ਰਿਹਾ ਹੈ, ਪਹਿਲੇ ਉਹਨਾਂ ਨੇ ਇਸ ਫੈਸਲੇ ਨੂੰ ਵੀਟੋ ਕੀਤਾ ਕਿ ਨਹੀਂ, ਸਵੀਡਨ ਐਂਡ ਫਿਨਲੈਂਡ members nahi ban sakde, sade concerns han. But of course, after meeting with President Biden and also signing a trilateral memorandum of understanding, Finland, Sweden, Turkey ne ek eho ja agreement sign kita ਜਿਹਦੇ ਵਿੱਚ ਟਰਕੀ ਦੇ ਜੋ ਕੰਸਰਨ ਸੀਗੇ ਉਹਨਾਂ ਨੂੰ ਅਲੀਵੀਏਟ ਕੀਤਾ ਗਿਆ ਫਿਨਲੈਂਡ ਐਂਡ ਸਵੀਡਨ ਵੱਲੋਂ। ਹੁਣ ਟਰਕੀ ਕਹਿ ਰਿਹਾ ਕਿ ਅਸੀਂ ਸਹਿਮਤੀ ਰੱਖਦੇ ਹਾਂ ਇਨ 2 ਮੁਲਕਾਂ ਦੀ ਮੈਂਬਰਸ਼ਿਪ ਦੇ ਨਾਲ। ਇਨਫੈਕਟ ਇਹਨਾਂ ਦੀ ਮੈਂਬਰਸ਼ਿਪ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪੱਕੇ ਤੌਰ ਤੇ ਵੇਖਣ ਨੂੰ ਮਿਲ ਸਕਦੀ ਹੈ, ਰੈਟੀਫਾਈਡ ਹੋ ਸਕਦੀ ਹੈ। ਐਂਡ all of this is happening as President Biden announces an increase in military presence. United States ਦੀ military ਹੋਰ ਵੀ ਵਧਾਈ ਜਾਏਗੀ ਯੂਰਪ ਦੇ ਵਿੱਚ, ਕਿੰਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਰ land, air and sea ਡਿਪਲੋਇਮੈਂਟਸ ਆਉਣ ਵਾਲੇ ਸਮੇਂ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਆਲਰੇਡੀ ਯੂਰਪ ਦੇ ਵਿੱਚ ਕਿੰਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੂਪਸ ਮੌਜੂਦ ਸੀ। ਇਸ ਨਵੀਂ ਇਨਕਰੀਜ਼ ਦੇ ਬਾਅਦ 1 ਲੱਖ ਤੋਂ ਵੱਧ ਟਰੂਪਸ ਯੂਰਪ ਦੇ ਵਿੱਚ ਵੇਖਣ ਨੂੰ ਮਿਲਣਗੇ ਯੂਨਾਈਟਿਡ ਸਟੇਟਸ ਵੱਲੋਂ। But all of this is despite the fact that President Biden the domestic challenges din bar din ਵਧ ਰਹੇ ਹੈ। I mean ਪਿਛਲੇ ਹਫਤੇ ਜਦੋਂ ਅਬੋਰਸ਼ਨ ਦੀ ਰੂਲਿੰਗ ਹੋਈ, ਗਨ ਰਾਈਟਸ ਦੀ ਰੂਲਿੰਗ ਹੋਈ ਸੁਪਰੀਮ ਕੋਰਟ ਵੱਲੋਂ, ਉਸ ਬੈਕਡ੍ਰੌਪ ਦੇ ਨਾਲ ਪ੍ਰੈਜ਼ੀਡੈਂਟ ਬਾਈਡਨ ਨੇ ਆਪ ਦਾ G7 ਸਮਿਟ ਸ਼ੁਰੂ ਕੀਤਾ ਜਿੱਥੇ ਉਨ੍ਹੀਂ ਐਲਾਈਜ਼ ਦੇ ਨਾਲ, ਉਨ੍ਹੀਂ ਲੀਡਰਸ ਦੇ ਨਾਲ ਉਹ ਮਿਲ ਰਹੇ ਹੈ, ਫੇਸ ਟੂ ਫੇਸ ਗੱਲ ਕਰ ਰਹੇ ਹੈ ਜਿਨ੍ਹਾਂ ਨੇ ਯੂਨਾਈਟਿਡ ਸਟੇਟਸ ਦੇ ਡੋਮੈਸਟਿਕ ਇਸ਼ੂਜ਼ ਦੇ ਵਿਰੋਧ ਦੇ ਵਿੱਚ ਸਟੇਟਮੈਂਟਸ ਦਿੱਤੀਆਂ, ਭਾਵੇਂ ਉਹ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਹੋਣ, ਫਰਾਂਸ ਦੇ ਮੈਕਰੋਨ ਹੋਣ, ਯੂਕੇ ਦੇ ਬੋਰਿਸ ਜੌਨਸਨ ਹੋਣ। ਸਾਰਿਆਂ ਨੇ ਕਿਹਾ ਕਿ ਖਾਸ ਕਰਕੇ ਰੀਪਰੋਡਕਟਿਵ ਔਰਤਾਂ ਦੇ ਹੱਕਾਂ ਨੂੰ ਲੈ ਕੇ ਯੂਨਾਈਟਿਡ ਸਟੇਟਸ ਬੈਕਵਰਡਸ ਜਾ ਰਿਹਾ ਹੈ। ਉਨ੍ਹੀਂ ਲੀਡਰਸ ਦੇ ਨਾਲ ਪ੍ਰੈਜ਼ੀਡੈਂਟ ਬਾਈਡਨ ਇਸ ਹਫਤੇ ਮਿਲ ਰਹੇ ਹੈ। ਆਪ ਦੇ ਡੋਮੈਸਟਿਕ ਚੈਲੰਜਸ ਦੇ ਬਾਵਜੂਦ, ਇਨ ਐਡੀਸ਼ਨ ਟੂ ਥੀਸ ਬਿਗ ਹੈਡਲਾਈਨਸ, ਔਨਗੋਇੰਗ ਚੈਲੰਜਸ, ਇਨਫਲੇਸ਼ਨ, ਮਹਿੰਗਾਈ, ਤੇਲ ਦੀ ਕੀਮਤ ਐਂਡ ਆਫ ਕੋਰਸ ਇੱਕ ਵੱਡਾ ਰਿਸੈਸ਼ਨ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਇਕੋਨੋਮਿਸਟ ਤੇ ਐਕਸਪਰਟਸ
एक्सपैक्ट कर रहे हैं कि असी एक्सपीरियंस कर सकते हैं, ना कि सिर्फ एक US ਲੈਵਲ ਤੇ बट एक इंटरनेशनल ਲੈਵਲ ਤੇ ਰਿਸੈਸ਼ਨ ਅਸੀਂ ਐਕਸਪੈਕਟ ਕਰ ਸਕਦੇ ਹਾਂ। ਇਨ ਚੈਲੰਜਿੰਗ ਟਾਈਮਸ ਦੇ ਵਿੱਚ ਇੱਕ ਅਲਾਈਅੰਸ ਨੂੰ ਜੋੜ ਕੇ ਰੱਖਣਾ, ਉਹਨੂੰ ਵਧਾਉਣਾ ਤੇ ਆਪ ਦੀ ਮਿਲਟਰੀ ਕਮਿਟਮੈਂਟ ਨੂੰ ਵਧਾਉਣਾ ਪ੍ਰੈਜ਼ੀਡੈਂਟ ਬਾਈਡਨ ਲਈ ਕੀ ਕੁਝ ਸਥਿਤੀ ਯੂਰਪ ਦੇ ਵਿੱਚ ਇਸ ਵੇਲੇ ਬਣਾ ਰਿਹਾ ਹੈ। ਐਂਡ ਆਫ ਕੋਰਸ ਨੇਟੋ ਜੋ ਕਿ ਇਹ ਸਟਾਂਸ ਲੈ ਰਿਹਾ ਹੈ, ਇੱਕ ਕਦਮ ਲੈ ਰਿਹਾ ਹੈ, ਉਹਨਾਂ ਦੇ ਵਿੱਚ ਕੀ ਕੁਝ ਗੱਲ ਚੱਲ ਰਹੀ ਹੈ ਅੱਜ ਇਹਦੇ ਬਾਰੇ ਥੋੜ੍ਹੀ ਜਿਹੀ ਅਸੀਂ ਡਿਸਕਸ਼ਨ ਕਰਾਂਗੇ। ਟਰਕੀ ਜੋ ਕਿ ਇੱਕ ਵਾਈਲਡ ਕਾਰਡ ਮੰਨਿਆ ਜਾ ਰਿਹਾ ਹੈ, ਜਿਹਦਾ ਇਨਫਲੂਐਂਸ ਨੇਟੋ 'ਤੇ ਕਿੰਨਾ ਕੁ ਵੱਧ ਗਿਆ ਹੈ, ਕਿਸ ਤਰ੍ਹਾਂ ਦਾ ਇਨਫਲੂਐਂਸ ਉਹ ਐਗਜ਼ਰਟ ਕਰ ਰਹੇ ਇਸ ਕ੍ਰਾਈਸਿਸ ਨੂੰ ਲੈ ਕੇ, ਉਹਦੇ ਬਾਰੇ ਗੱਲ ਕਰਾਂਗੇ। ਐਂਡ ਆਫ ਕੋਰਸ ਇਸ ਸਾਰੀ ਸਿਚੁਏਸ਼ਨ ਦੇ ਵਿੱਚ ਰਸ਼ੀਆ ਦਾ ਕੀ ਰਿਸਪੌਂਸ ਅਸੀਂ ਐਕਸਪੈਕਟ ਕਰ ਸਕਦੇ ਹਾਂ, ਮਾਸਕੋ ਵੱਲੋਂ ਕੀ ਕੁਝ ਰਿਸਪੌਂਸ ਹੋਏਗਾ, ਉਹਦੇ ਬਾਰੇ ਅੱਜ ਡਿਸਕਸ਼ਨ ਕਰਾਂਗੇ। ਗੈਸਟ ਸਾਨੂੰ ਜੁਆਇਨ ਕਰੇ, ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ, ਕਨਵਰਸੇਸ਼ਨ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਅੱਜ ਇੰਟਰਨੈਸ਼ਨਲ ਲੈਵਲ 'ਤੇ ਗਲੋਬਲ ਹੈਡਲਾਈਨਸ ਵੱਖ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ। ਦੇ ਆਲ ਆਰ ਸੈਂਟਰਡ ਅਰਾਊਂਡ ਜੋ ਵੈਸਟਰਨ ਅਲਾਈਅੰਸ ਕਿੰਨੇ ਦਹਾਕਿਆਂ ਤੋਂ ਯੂਨਾਈਟਿਡ ਸਟੇਟਸ, ਯੂਰਪ ਦੇ ਵੱਖ ਮੁਲਕਾਂ ਦੇ ਨਾਲ ਬਣੀ ਹੋਈ ਹੈ, ਨੋਨ ਐਜ਼ NATO। ਉਸ ਅਲਾਈਅੰਸ ਦੇ ਵਿੱਚ ਕੁਝ ਵੱਡੇ ਚੇਂਜਸ ਨੂੰ ਲੈ ਕੇ ਆਫਕੋਰਸ ਪ੍ਰੈਜ਼ੀਡੈਂਟ ਬਾਈਡਨ ਵੀ ਯੂਰਪ ਦੇ ਵਿੱਚ ਪਹੁੰਚੇ ਹੋਏ ਹੈ ਅਰਲੀਅਰ ਇਨ ਦ ਵੀਕ G7 ਸਮਿਟ ਲਈ। ਅਤੇ ਪਿਛਲੇ 2 ਦਿਨਾਂ ਲਈ ਜੋ ਨੇਟੋ ਦੀ ਸਮਿਟ ਹੋ ਰਹੀ ਹੈ ਸਪੇਨ ਦੇ ਵਿੱਚ, ਉਹਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਦਾ ਬਹੁਤ ਵੱਡਾ ਰੋਲ ਰਿਹਾ ਹੈ। ਬਟ ਨੇਟੋ ਦੀ ਜੋ ਕੁਝ ਮੂਵਮੈਂਟ ਹੈ, ਜਿਹਨੂੰ ਅਸੀਂ ਇੱਕ ਮਸਕਿਊਲਰ ਸਟਾਂਸ ਕਹਿ ਸਕਦੇ ਹਾਂ, ਉਹਦੇ ਬਾਰੇ ਡਿਸਕਸ਼ਨ ਕਰਨ ਲਈ ਅਤੇ ਉਹਨੂੰ ਗਹਿਰਾਈ ਦੇ ਵਿੱਚ ਸਮਝਣ ਲਈ ਅੱਜ ਸਾਡੇ ਗੈਸਟ ਸਾਨੂੰ ਜੁਆਇਨ ਕਰ ਰਹੇ। ਆਫ ਕੋਰਸ ਜਦੋਂ ਵੀ ਜੀਓ ਪੋਲੀਟਿਕਸ ਦੀ ਗੱਲ ਆਉਂਦੀ ਹੈ ਵੱਖ ਮੁਲਕਾਂ ਨੂੰ ਲੈ ਕੇ, ਐਂਡ ਇਹ ਜੋ ਯੂਕਰੇਨ ਦਾ ਵੱਡਾ ਮਸਲਾ ਔਨਗੋਇੰਗ ਚੱਲ ਰਿਹਾ ਹੈ, ਉਹਦੀ ਡਿਸਕਸ਼ਨ ਲਈ ਇੱਕ ਵਾਰੀ ਫਿਰ ਸਾਡੇ ਨਾਲ ਜੁੜੇ ਹੋਏ ਆ ਫਰਮ ਦ ਵਾਸ਼ਿੰਗਟਨ DC ਏਰੀਆ ਗੁਰਚਰਨ ਸਿੰਘ। ਸਭ ਤੋਂ ਪਹਿਲੇ ਗੁਰਚਰਨ ਜੀ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ। ਅਸ਼ਪਿਤਾ ਜੀ, So good to have you. Gurcharan ji, ਸਾਡੇ viewers ਤੁਹਾਡੇ ਨਾਲ ਕਾਫੀ ਵਾਕਿਫ ਹਨ। Formerly ਤੁਸੀਂ World Bank ਦੇ ਨਾਲ ਰਹਿ ਚੁੱਕੇ ਹੋ। Today you're an entrepreneur, CEO, all of those good things, political activist, ਸਾਡੀ ਕਮਿਊਨਿਟੀ ਨੂੰ ਤੁਸੀਂ ਹਮੇਸ਼ਾ ਰਾਈਲ ਅਪ ਕਰਦੇ ਹੋ, ਇੱਥੇ ਦੇ ਸਿਸਟਮ ਦੇ ਵਿੱਚ ਇਨਵੋਲਵ ਕਰਦੇ ਹੋ। But your time at the World Bank, ਉਹਦੇ ਦੌਰਾਨ ਤੁਹਾਨੂੰ ਵੱਖ ਮੁਲਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਫਾਈਨੈਂਸ਼ੀਅਲ, ਇਕਨੋਮਿਕ ਅਤੇ ਪੋਲੀਟੀਕਲ ਲੈਂਡਸਕੇਪ ਨੂੰ ਸਮਝਣ ਦੀ ਬਹੁਤ ਤੁਹਾਨੂੰ ਮੌਕੇ ਮਿਲੇ, ਐਂਡ ਉਹ ਇਨਸਾਈਟ, ਉਹ ਐਕਸਪਰਟੀਜ਼ ਤੁਸੀਂ ਸਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹੋ। ਥੈਂਕ ਯੂ ਅਗੈਨ ਫॉर ਟੇਕਿੰਗ ਦ ਟਾਈਮ ਆਊਟ ਟੁਡੇ। ਬਿਗ ਮੂਵਮੈਂਟ, ਬਿਗ ਨਿਊਜ਼ ਆਊਟ ਆਫ ਯੂਰਪ ਨੇਟੋ ਨੂੰ ਲੈ ਕੇ। ਦਿਸ ਇਜ਼ ਸਮ ਆਫ ਦ ਮੋਸਟ ਸਿਗਨੀਫਿਕੈਂਟ changes in over a decade. Last time 2010 ਦੇ ਵਿੱਚ ਜਦੋਂ ਨੇਟੋ ਮਿਲੀ ਸੀ, ਉਸ ਟਾਈਮ ਰਸ਼ੀਆ ਦੇ ਪ੍ਰੈਜ਼ੀਡੈਂਟ ਡਿਮਿਟਰੀ ਮੈਡਵੈਡੇਵ ਦੇ ਨਾਲ ਨੇਟੋ ਨੇ ਆਪਣੇ ਆਪ ਨੂੰ ਇੱਕ ਪੋਟੈਂਸ਼ੀਅਲ ਐਲਾਈ ਦੇ ਤੌਰ 'ਤੇ ਰਸ਼ੀਆ ਨੂੰ ਐਸਟੈਬਲਿਸ਼ ਕੀਤਾ ਸੀ। Now 12 years later ਸਥਿਤੀ ਬਿਲਕੁਲ ਬਦਲ ਚੁੱਕੀ ਹੈ। ਇਨਫੈਕਟ ਨੇਟੋ ਨੇ ਇੱਕ ਨਵੀਂ ਆਪ ਦਾ ਨੈਰੇਟਿਵ ਰੱਖਿਆ ਹੈ, ਆਪ ਦੀ ਪ੍ਰਾਇਓਰਿਟੀਜ਼ ਜੋ ਨੇਟੋ ਨੇ ਸੈੱਟ ਕੀਤੀਆਂ, ਉਹਦੇ ਵਿੱਚ ਰਸ਼ੀਆ, ਮਾਸਕੋ ਇਜ਼ ਐਨ ਐਡਵਰਸਰੀ। ਬਿਲਕੁਲ ਉਹਨਾਂ ਨੂੰ ਅਪੋਜ਼ਿੰਗ ਪੋਜੀਸ਼ਨ ਦੇ ਵਿੱਚ ਇਨ ਨਵੀਂ ਪ੍ਰਾਇਓਰਿਟੀਜ਼ ਦੇ ਵਿੱਚ ਰੱਖਿਆ ਗਿਆ ਹੈ। ਐਂਡ ਦੈਟ ਇਨਕਲੂਡਸ, ਇਨ ਐਡੀਸ਼ਨ ਟੂ ਰਸ਼ੀਆ, listing of China as a strategic challenge. NATO ਦੇ ਵਿੱਚ ਨਾ ਕਿ ਸਿਰਫ ਉਹਨਾਂ ਦੀ ਪ੍ਰਾਇਓਰਿਟੀਜ਼ ਚੇਂਜ ਹੋ ਰਹੀਆਂ, but also the membership is changing. Let's first talk about the priorities. ਗੁਰਚਰਨ ਜੀ, ਜੋ ਇਹ ਨਵਾਂ ਸਟਾਂਸ ਹੈ, ਜੋ ਇਹ ਨਵਾਂ ਇੱਕ ਸਾਨੂੰ ਅਗਰੈਸਿਵ ਪੋਸਚਰ ਵੇਖਣ ਨੂੰ ਮਿਲ ਰਿਹਾ ਨੇਟੋ ਤੋਂ, on the ground ਉਸ ਰੀਜਨ ਦੇ ਵਿੱਚ, ਯੂਰਪ ਦੇ ਵਿੱਚ, how much of an impact does it have? Ashmita ji, thank you for having me. Ukraine ਦਾ ਜਿਹੜਾ ਤੁਸੀਂ ਦੇਖ ਰਹੇ ਹੋ, ਜੋ ਵਾਰ ਚੱਲ ਰਿਹਾ ਹੈ, this is basically, I would say that every impact goes on Ukraine and Russia war. ਸ਼ੁਰੂ ਤੋਂ Russian was not interested that Ukraine should join NATO. ਹੁਣ ਰਸ਼ੀਆ ਨੇਟੋ ਤੇ ਯੂਕਰੇਨ ਤੇ ਨਹੀਂ ਜੁਆਇਨ ਕੀਤਾ, ਬਟ ਅਦਰ ਕੰਟਰੀਜ਼ ਆਰ ਫੀਲਿੰਗ ਥ੍ਰੈਟ। ਉਹਨਾਂ ਨੇ ਕਿਹਾ ਕਿ ਜੇ ਅੱਜ ਯੂਕਰੇਨ ਨਾਲ ਹੋ ਸਕਦਾ ਹੈ,
ਸਾਡੇ ਨਾਲ ਵੀ ਹੋ ਸਕਦਾ। ਤੁਹਾਨੂੰ ਪਤਾ ਯੂਰਪ ਦੀਆਂ ਛੋਟੀ ਛੋਟੀ ਕੰਟਰੀਜ਼ ਨੇ, ਤੇ then Sweden and Finland has decided to join NATO। जब फिनलैंड और स्वीडन ने ज्वाइन करने की कोशिश की थी, ते NATO alliance ही Turkey came in and Turkey says, look, you can't join NATO। Why? Because Turkey no issue है कि Sweden and Finland are harboring PKK, जिन्ने भी क्रिमिनल पॉलिटिशियंस हैगे ने उन्होंने वो हार्बर करते हैं अपनी कंट्री दे विच। ते टर्की हैज कर्डिस्तान दे वर्कर्स एसोसिएशन हैगी है, तो टर्की इज वेरी मच अगेंस्ट दिस एंड टर्की हैज इनिशिएटेड दैट दे शुड नॉट बी पार्ट ऑफ NATO। जी। सो दिस वाज द इनिशियल स्टेज। जी। नाउ कुछ दिन पहले ही कल दी गल है कि things have been changed। This is the latest। President Biden was in G7 in Germany, then he came to Madrid in Spain, and Spain they discussed together। There was a tri-party, 3 countries ने एक MOU memorandum of understanding sign किया है। वो sign किया है जी कि Turkey is going to support for this both countries, Sweden and Finland, to join NATO। Initially it was adverse, but after talking to President Biden, I think the credit also goes to our President Biden, who has initiated this, and President Erdogan has discussed with President Biden। President Erdogan is the president of Turkey, who has discussed with this, and then the NATO Security General Jens Stoltenberg, who's sitting also right now in Spain, they all sat together and they discussed it। They put some policies issues, what Sweden and Finland can do, what Turkey can do, how they are going to support each other। So Turkey has now taken that adverse issues, but Turkey no issue see वो issue उन्होंने खत्म करते हैं। Sweden has already tightened its terrorist security policies। जी। It has also tightened their all hemispheres of any terrorism can allow in their country। जी। गुरचरण जी, टर्की ਦਾ ਜੋ ਸਟਾਂਸ ਪਿਛਲੇ दिन ਦੇ ਵਿੱਚ ਅਸੀਂ ਸ਼ਿਫਟ ਹੁੰਦੇ ਹੋਏ ਵੇਖਿਆ। ਪਹਿਲੇ ਉਹ ਫਿਨਲੈਂਡ ਸਵੀਡਨ ਦੇ ਨੇਟੋ ਦੇ ਵਿੱਚ ਜੁਆਇਨ ਕਰਨ ਦੇ ਖਿਲਾਫ ਸੀਗੇ, ਵੀਟੋ ਕੀਤੀ ਸੀ ਉਹਨਾਂ ਨੇ ਇਸ ਫੈਸਲੇ ਨੂੰ। ਹੁਣ ਉਹ ਸਹਿਮਤੀ ਰੱਖਦੇ ਆ ਇਸ ਫੈਸਲੇ ਦੇ ਨਾਲ, essentially clearing the way for Finland and Sweden to join NATO, expanding its membership to 32 member nations। Regionally, do you think it's more of a symbolic move कि ये वेखन नूं वधिया लगदी है, या तुहानूं लगदा है कि ग्राउंड ते भी ਇਹਦਾ ਕੋਈ ਇੰਪੈਕਟ ਹੋਏਗਾ? ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ੋਰਟ ਟਰਮ ਦੇ ਵਿੱਚ ਜੋ ਇਹ ਔਨਗੋਇੰਗ ਯੂਕਰੇਨ ਦੇ ਵਿੱਚ ਵਾਰ ਚੱਲ ਰਹੀ ਹੈ ਉਹਦੇ ਉੱਤੇ ਇਸ ਮੈਂਬਰਸ਼ਿਪ ਨੂੰ ਵਧਾਉਣਾ, ਫਿਨਲੈਂਡ ਸਵੀਡਨ ਦਾ ਜੁਆਇਨ ਕਰਨਾ ਜੋ ਆਪ ਇੰਨੇ ਨੇੜੇ ਪੈਂਦੇ ਹੈ ਇਸ ਪੂਰੀ ਵਾਰ ਰੀਜਨ ਦੇ, ਰਸ਼ੀਆ ਦੇ ਵੀ ਯੂਕਰੇਨ ਦੇ ਵੀ ਬਾਰਡਰਸ Finland and Sweden ਛੇੜਦੇ। Do you think there's any short-term impact we will see, or a move NATO the membership ਨੂੰ ਲੈ ਕੇ ਜ਼ਿਆਦਾਤਰ ਮਤਲਬ symbolic ਹੀ ਹੈਗੀ? देखो अश्मिता जी, initially Russia was not against anyone to join NATO। ਹੁਣ सिचुएशन चेंज हो गई जब यूक्रेन ਦੇ ਨਾਲ वार ਹੋਇਆ। ਪਹਿਲੇ ਤੇ ਜੇ ਕੋਈ ਵੀ ਜੁਆਇਨ ਕਰਦਾ ਸੀ ਤੇ there was nothing। See, if you look at the geopolitical of the world, it has been changed totally। जे यूक्रेन the war नहीं सी तो nobody was bothered about NATO। NATO was there, but there was not much initially। आज तो 15 साल पहले जब अल्बानिया, यूगोस्लाविया थोड़ा बहुत होया सी, NATO was an issue, otherwise there was no issue। So when the Ukraine problem came, then these countries thought they feel threat and they start looking at that we should also join NATO। ਹੁਣ 30 ਕੰਟਰੀਆਂ ਆਲਰੇਡੀ ਹੈਗੀਆਂ ਨੇ। So 2 countries or more, Sweden and Finland, most probably by tomorrow, day after tomorrow, they will have a ratification and they will sign and they will be enter in NATO। So Russia शुरू तो अगेंस्ट ही
ਪਹਿਲੇ ਨਹੀਂ ਅਗੇਂਸਟ ਸੀ ਬਟ ਹੁਣ ਅਗੇਂਸਟ ਹੈਗਾ ਆਫਟਰ ਯੂਕਰੇਨ ਵਾਰ that and Russia is also threatening these countries. Sweden ਨੂੰ already or Finland ਨੂੰ already ਉਹਨੇ threaten ਕਰ ਚੁੱਕਿਆ ਹੈ ਕਿ if you are going to join it then the consequences are very bad. तो ਇੰਨਾ ਵੀ ਹੋਇਆ ਕਿ ਸਾਈਬਰ ਅਟੈਕ ਦੀ ਗੱਲ ਕੀਤੀ ਉਹਨਾਂ ਨੇ ਤੇ ਪ੍ਰਾਈਮ ਮਿਨਿਸਟਰ ਸਵੀਡਨ ਨੇ ਪ੍ਰਾਈਮ ਮਿਨਿਸਟਰ ਫਿਨਲੈਂਡ ਉਹਨਾਂ ਨੇ ਕਿਹਾ ਜੀ ਕਿ ਠੀਕ ਹੈ ਜੋ ਹੋਏਗਾ ਦੇਖਾਂਗੇ ਬਟ ਟਰਕੀ ਹੈਜ਼ openly said that now we are allies and we are going to support you. You are going to support us. This is the tripart MOU ਹੋਇਆ ਸਾਈਨ. I think it's significant to note ਤੁਸੀਂ ਵੀ ਇਸ trilateral MOU ਦੀ ਗੱਲ ਕੀਤੀ and of course the timing is very important here ਕਿ President Biden ਤੇ President Erdogan ਟਰਕੀ ਦੇ President ਉਹਨਾਂ ਦੀ ਆਪਸ 'ਚ ਗੱਲ ਹੋਈ ਹੈ ਐਂਡ ਇਹ ਜੋ ਟ੍ਰਾਈਲੈਟਰਲ ਅਗਰੀਮੈਂਟ ਹੈ ਜਿਹਦੇ ਵਿੱਚ ਟਰਕੀ ਦੇ ਕੁਝ ਜਿਸ ਤਰ੍ਹਾਂ ਤੁਸੀਂ ਵੀ ਕਿਹਾ ਉਹਨਾਂ ਦੇ ਕੰਸਰਨਸ ਸੀਗੇ ਭਾਵੇਂ ਉਹ ਆਰਮਸ ਨੂੰ ਲੈ ਕੇ ਜਾਂ ਟੈਰਰਿਸਟਸ ਨੂੰ ਰੈਫਿਊਜੀ ਜਾਂ ਹਾਰਬਰਿੰਗ ਸਟੇਟਸ ਨੂੰ ਲੈ ਕੇ ਉਹਨਾਂ ਨੂੰ ਵਰਕਆਊਟ ਕੀਤਾ ਗਿਆ ਬਟ ਟਰਕੀ ਇਜ਼ ਨਾਓ ਬੀਇੰਗ ਕਾਲਡ ਦ ਵਾਈਲਡ ਕਾਰਡ ਰਾਈਟ ਨੇਟੋ ਦਾ ਵਾਈਲਡ ਕਾਰਡ ਐਂਡ ਨੇਟੋ ਦੀ ਮੈਂਬਰਸ਼ਿਪ ਅੱਜ ਕੱਲ੍ਹ ਦੇ ਵਿੱਚ ਫਿਨਲੈਂਡ ਸਵੀਡਨ ਨੂੰ ਤਾਂ ਐਡ ਕਰਕੇ ਵੱਧ ਜਾਊਗੀ ਬਟ ਯੂਕਰੇਨ ਬਿਕਮਿੰਗ ਅ ਪਾਰਟ ਆਫ ਨੇਟੋ ਇਜ਼ ਆਲਸੋ ਏ ਬਿਗ ਕੰਸਰਨ ਇਹ ਰਸ਼ੀਆ ਦਾ ਇੱਕ ਅਸੀਂ ਕਹਿ ਸਕਦੇ ਹਾਂ ਸਟਿਕਿੰਗ ਪੁਆਇੰਟ ਸੀਗਾ ਜਦੋਂ ਇਹ ਜੰਗ ਪਹਿਲੇ ਵੀ ਸ਼ੁਰੂ ਹੋਈ ਸੀ ਕਿ ਯੂਕਰੇਨ ਕਿਸੇ ਵੀ ਹਾਲਾਤ 'ਚ ਨੇਟੋ ਦਾ ਮੈਂਬਰ ਨਾ ਬਣੇ ਫॉर obvious reasons now and recently ਅਸੀਂ ਵੇਖਿਆ ਕਿ ਪ੍ਰੈਜ਼ੀਡੈਂਟ ਜ਼ੈਲੈਂਸਕੀ of Ukraine is essentially pleading ਉਹ ਮਿਹਨਤਾਂ ਕਰ ਰਿਹਾ ਹੈ ਨੇਟੋ ਦੀ ਕਿ ਯੂਰਪੀਅਨ ਯੂਨੀਅਨ ਦੀ ਕਿ ਸਾਨੂੰ ਯੂਰਪੀਅਨ ਯੂਨੀਅਨ ਦੇ ਵਿੱਚ ਤੁਸੀਂ ਇਨਕਲੂਡ ਕਰ ਲਓ ਸੋ all of these things are as they're developing ਟਰਕੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਇਹ ਰੋਲ ਇੱਕ ਡਿਸੀਜਨ ਮੇਕਰ ਇੱਕ ਇਨਫਲੂਐਂਸਰ ਦੇ ਤੌਰ 'ਤੇ ਵੇਖਣ ਨੂੰ ਮਿਲੇਗਾ ਉਹਦੇ ਬਾਰੇ ਮੈਂ ਥੋੜ੍ਹੀ ਜਿਹੀ ਹੋਰ ਜਾਣਕਾਰੀ ਲੈਣਾ ਚਾਹੁੰਦੀ ਹਾਂ ਤੁਹਾਡੇ ਤੋਂ ਖਾਸ ਕਰਕੇ ਜਿੱਥੇ ਆਰਮਸ ਦੀ ਗੱਲ ਆਉਂਦੀ ਹੈ there is some F-16s that are on the table in this whole deal ਉਹਦੇ ਬਾਰੇ ਵੀ ਗੱਲ ਕਰਾਂਗੇ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਦਾ ਸਮਾਂ ਆ ਗਿਆ ਗੁਰਚਰਨ ਜੀ ਕਿਤੇ ਨਾ ਜਾਓ ਵਿਊਅਰਸ ਤੁਸੀਂ ਵੀ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ ਯੂਰਪ ਦੇ ਵਿੱਚ ਨੇਟੋ ਨੂੰ ਲੈ ਕੇ ਕੀ ਕੁਝ ਐਕਸਪੈਂਸ਼ਨ ਹੋ ਰਹੀ ਹੈ ਟਰਕੀ ਮੁਲਕ ਦਾ ਇਹਦੇ ਵਿੱਚ ਕੀ ਰੋਲ ਅੱਗੇ ਵੇਖਣ ਨੂੰ ਮਿਲੂਗਾ ਉਹਦੇ ਬਾਰੇ ਗੱਲ ਕਰਾਂਗੇ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਮੁੜ ਹਾਜ਼ਰ ਹੋਏ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਯੂਰਪ ਦੇ ਵਿੱਚ ਵੱਡੀ ਹੈਡਲਾਈਨਸ ਨੇਟੋ ਨੂੰ ਲੈ ਕੇ ਨੇਟੋ ਦੀ ਮੈਂਬਰਸ਼ਿਪ ਐਕਸਪੈਂਡ ਹੋਣ ਜਾ ਰਹੀ ਹੈ ਫਿਨਲੈਂਡ ਸਵੀਡਨ ਮੈਂਬਰਸ ਬਣਨ ਵਾਲੇ ਹੈ ਅਤੇ ਇਹਨੂੰ ਲੈ ਕੇ ਕਰੰਟ ਨੇਟੋ ਮੈਂਬਰ ਟਰਕੀ ਦਾ ਇੱਕ ਬਹੁਤ ਇਨਫਲੂਐਂਸ਼ੀਅਲ ਰੋਲ ਰਿਹਾ ਉਹਨੂੰ ਸਮਝਣ ਲਈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰਸ਼ੀਆ ਤੋਂ ਕੀ ਰਿਸਪੌਂਸ ਐਕਸਪੈਕਟ ਕਰ ਸਕਦੇ ਹਾਂ ਇਸ ਨਵੇਂ ਮੂਵ ਦਾ ਉਹਦੇ ਬਾਰੇ ਡਿਸਕਸ਼ਨ ਕਰਨ ਲਈ ਸਾਨੂੰ ਜੁਆਇਨ ਕਰੇ ਇੱਕ ਵਾਰੀ ਫਿਰ ਸਾਡੇ ਗੈਸਟ Gurcharan Singh ji, ek bari fir Gurcharan ji, welcome back to the program. Gurcharan ji, you know the Russia-Ukraine dynamic ਇਹ ਬਹੁਤ volatile ਇਸ ਵੇਲੇ ਬਹੁਤ ਹੀ ਗੰਭੀਰ ਤਰੀਕੇ ਦੇ ਨਾਲ ਅੱਗੇ ਵਧ ਰਿਹਾ ਹੈ ਦਿਨ ਬਰ ਦਿਨ ਲੋਕਾਂ ਦੀ ਜਾਨਾਂ ਜਾ ਰਹੀਆਂ just a couple of days ago we heard about a missile strike on a shopping mall ਯੂਕਰੇਨ ਦੇ ਵਿੱਚ ਰਸ਼ੀਆ ਨੇ ਇੱਕ ਸ਼ਾਪਿੰਗ ਮਾਲ 'ਤੇ ਮਿਸਲ ਸਟ੍ਰਾਈਕ ਕੀਤੀ ਜਿਹਦੇ ਵਿੱਚ ਰਿਪੋਰਟਡ ਉਸ ਵੇਲੇ ਲਗਭਗ 1000 ਲੋਕੀ ਮੌਜੂਦ ਸੀਗੇ ਸੋ ਇਹੋ ਜਿਹੇ ਸਿਵਿਲੀਅਨ ਅਟੈਕਸ ਜਾਰੀ ਹਨ ਵਾਰ ਕ੍ਰਾਈਮਸ ਦੀ ਹਰ ਰੋਜ਼ ਰਿਪੋਰਟਿੰਗ ਸੁਣਨ ਨੂੰ ਮਿਲ ਰਹੀ ਹੈ ਕਿਸ ਤਰ੍ਹਾਂ ਸ਼ਹਿਰਾਂ ਨੂੰ ਛੋਟੇ ਛੋਟੇ ਵਿਲੇਜਸ ਨੂੰ ਤਬਾਹ ਕੀਤਾ ਜਾ ਰਿਹਾ ਹੈ ਐਂਡ ਵੈਸਟ ਜੋ ਐਲਾਈਜ਼ ਹਨ ਵੈਸਟਰਨ ਨੇਸ਼ਨਸ ਹਨ ਉਹਨਾਂ ਦੇ ਵੱਲੋਂ ਵੱਖ-ਵੱਖ ਕੋਸ਼ਿਸ਼ਾਂ ਵੀ ਹੋ ਰਹੀਆਂ ਪ੍ਰੈਜ਼ੀਡੈਂਟ ਬਾਈਡਨ ਨੇ ਹੋਰ ਸੈਂਕਸ਼ਨਸ ਅਨਾਊਂਸ ਕੀਤੇ ਹੈ ਉਹਨਾਂ ਨੇ ਯੂਰਪ ਦੇ ਵਿੱਚ ਹੋਰ ਮਿਲੀਟਰੀ ਪ੍ਰੈਜ਼ੈਂਸ ਅਨਾਊਂਸ ਕੀਤੀ ਹੈ ਏਅਰ ਲੈਂਡ ਐਂਡ ਸੀ ਡਿਪਲੋਇਮੈਂਟ ਯੂਰਪ ਦੇ ਵਿੱਚ US ਸੋਲਜਰਸ 1 ਲੱਖ ਤੋਂ ਵੱਧ ਗਿਣਤੀ ਦੇ ਵਿੱਚ ਪਾਏ ਜਾਣਗੇ ਐਂਡ ਇਨ ਆਲ ਆਫ ਦਿਸ an alliance like NATO ਜੋ ਕਿ ਇੰਨੀ ਪੁਰਾਣੀ ਅਲਾਇੰਸ ਹੈ ਕੋਲਡ ਵਾਰ ਦੇ ਬਾਅਦ ਐਸਟੈਬਲਿਸ਼ ਕੀਤੀ ਗਈ ਸੀ ਕਿੰਨੇ ਸਮੇਂ ਲਈ ਇਹ ਅਲਾਇੰਸ ਰਸ਼ੀਆ ਨੂੰ ਇੱਕ ਪੋਟੈਂਸ਼ੀਅਲ ਐਲਾਈ ਦੇ ਤੌਰ 'ਤੇ ਮੰਨਦੀ ਸੀ ਬਟ ਅੱਜ ਦੀ ਡੇਟ ਦੇ ਵਿੱਚ ਇਸ ਅਲਾਇੰਸ ਦਾ ਜੋ ਨਵਾਂ ਨਜ਼ਰੀਆ ਹੈ ਉਹ ਰਸ਼ੀਆ ਨੂੰ ਆਪ ਦਾ ਪਬਲਿਕ ਐਨਮੀ ਨੰਬਰ 1 ਇੱਕ ਕਿਸਮ ਦਾ ਮੰਨਦਾ ਹੈ Turkey has been known to play both sides.
so far ਇਸ conflict ਦੇ ਵਿੱਚ ਟਰਕੀ ਰਸ਼ੀਆ ਦੇ ਨਾਲ ਵੀ ਸੰਬੰਧ ਬਣਾ ਕੇ ਰੱਖ ਰਿਹਾ ਹੈ ਤੇ ਆਫ ਕੋਰਸ ਜਿੱਥੇ ਨੇਟੋ ਅਲਾਈਅੰਸਿਸ ਅਲੀਜੈਂਸ ਹੈਗੀ ਉੱਥੇ ਵੀ ਆਪ ਦੀ ਅਲਾਈਅੰਸ ਨੂੰ ਅੱਗੇ ਵਧਾ ਰਿਹਾ ਹੈ ਦਿਸ ਮੈਂਬਰਸ਼ਿਪ ਫਿਨਲੈਂਡ ਐਂਡ ਸਵੀਡਨ ਇਹਨੂੰ ਲੈ ਕੇ ਪਹਿਲੇ opposition ਵਿੱਚ ਟਰਕੀ ਸੀਗਾ ਹੁਣ favor which of course there was a meeting with President Biden there was a trilateral agreement but there is a bigger incentive here for Turkey right ਜਦੋਂ ਅਸੀਂ arms ਦੀ ਗੱਲ ਕਰਦੇ ਹਾਂ ਖਾਸ ਕਰਕੇ F-16 very valuable types of military equipment ਉਹਨੂੰ ਲੈ ਕੇ ਟਰਕੀ ਕਿਸ ਤਰ੍ਹਾਂ ਇਸ ਪੂਰੀ ਸਿਚੁਏਸ਼ਨ ਤੋਂ ਅਸੀਂ ਕਹਿ ਸਕਦੇ ਹਾਂ benefit ਲੈ ਰਿਹਾ ਹੈ is this something that ਜੋ NATO members ਹਨ ਉਹਨਾਂ ਦੇ ਕੋਲ ਸਹੀ ਰਿਸਪੌਂਸ ਹੈਗਾ or do you feel that NATO members right now ਟਰਕੀ ਦੇ ਮਤਲਬ pressure ਦੇ ਹੇਠ ਝੁਕੇ ਹੋਏ ਹੈ they have to give Turkey what it wants to move forward I would not say that NATO members are under pressure with Turkey, but see, if you are a member of one big group, ਤੇ ਉਹਦੇ ਚ ਕੀ ਹੁੰਦਾ ਕਿ ਜੇ ਤੁਸੀਂ ਸਾਰੇ ਸਾਥ ਹੈਗੇ ਹੋ ਜੇ ਇੱਕ ਬੰਦਾ ਵੀ ਥੋੜਾ ਜਿਹਾ ਕੁਝ ਬੋਲਦਾ ਹੈ ਤੇ they got right to give their points. Of course. So Turkey is one of the member, and Turkey is not the member now. Turkey is a member from 1952, so it's the oldest member. So Turkey ਦਾ ਕਹਿਣਾ ਸੀ ਜੋ ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ Turkey was very much concerned about when Sweden and Finland was coming as member of NATO. ਉਹਨਾਂ ਦਾ ਕਹਿਣਾ ਸੀ ਕਿ ਜੀ ਤੁਸੀਂ ਤੇ ਹਾਰਬਰਿੰਗ ਕਰ ਰਹੇ ਹੋ ਟੈਰਰਿਸਟ ਏਜੰਸੀਜ਼ ਨੂੰ ਐਂਡ ਫਿਰ ਤੁਸੀਂ NATO ਜਾਣਾ ਚਾਹੁੰਦੇ ਹੋ then you are my partner and it means something is wrong somewhere. So that's what Turkey came against them. When you talk about Russia ਦੀ violation, Russia ਤੇ ਸ਼ੁਰੂ ਤੋਂ air violation ਕਰ ਰਹੀ ਹੈ. So in NATO's area ਦੇ ਵਿੱਚ Russia ਦੇ airplane ਜਾ ਰਹੇ ਨੇ. Sometime ਉਹਨਾਂ ਦੇ ਪਾਇਲਟ ਕਹਿੰਦੇ ਸੀ ਸਾਡਾ ਟਰਾਂਸਪੋਰਟਰ ਖਰਾਬ ਹੋ ਗਿਆ ਸੀ ਸਾਨੂੰ ਪਤਾ ਨਹੀਂ ਚੱਲਿਆ. Sometime they are talking something different. So Russia ਦੀ ਤੇ ਕੋਈ ਇਸ ਵੇਲੇ they are doing everything which is not internationally correct, but they are doing it and everybody knows it. So the issue is कि Turkey to pressure नहीं है but Turkey में pressure सी है Turkey is totally okay with this. This is what I said that तीनों कंट्रियां का MOU साइन हो चुके हैं. President Biden ने President Erdogan ਨਾਲ ਗੱਲ ਕੀਤੀ ਸੀ ਉਹਦੇ ਬਾਅਦ Erdogan was and then President Biden ने ਉਹਨੂੰ ensure ਕੀਤਾ ਹੈ कि Finland and Sweden will do what you are going to write in this. And one more thing is when the international जब कोई MOU sign होते हैं that is really people are really taking care of it. It's not that Russia is the only one country which is not taking care of it. Ji. Speaking of kind of falling back from the commitment Russia is चीज़ ਨੂੰ ਲੈ ਕੇ ਕਿਸ ਤਰ੍ਹਾਂ respond ਕਰੇਗਾ what kind of a reaction can we expect from Moscow as a result of this NATO expansion ਜਿਹਦੇ ਵਿੱਚ Finland, Sweden ਹੁਣ ਨਵੇਂ members ਬਣਨ ਜਾ ਰਹੇ like you said it's going to get ratified any day now Moscow ਤੋਂ ਅਸੀਂ ਕੀ response expect ਕਰ ਸਕਦੇ ਹਾਂ ਦੇਖੋ ਜੀ ਮਾਸਕੋ ਤੇ ਬਾਰ-ਬਾਰ ਕਹਿ ਰਿਹਾ ਉਹਨਾਂ ਨੂੰ ਕਿ ਅਸੀਂ ਅਟੈਕ ਕਰਾਂਗੇ ਪਹਿਲੇ ਵੀ ਸਕੇਅਰ ਕਰ ਸੀ ਹੋਲ ਬਾਲਟਿਕ ਕੰਟਰੀਜ਼ Latvia, Lithuania, Estonia all these countries are Baltic country. It was under Russia earlier. So Russia is already giving threat to these countries. Sweden ਨਾਲ ਹੈ Finland ਨਾਲ ਹੈਗੇ ਦੋਨੋਂ ਤੇ ਇਹਨਾਂ ਨੂੰ ਇਹ ਥ੍ਰੈਟ ਦੇ ਜਾਂਦਾ ਸੀ ਹੁਣ ਕੀ ਹੈਗਾ ਕਿ if they become the member then it is a problem of then he is going to fight with NATO. Once as I said one country is being attacked on NATO country then all 30 countries can go and fight with it. Absolutely. So right as well Russia is really fixed. ਹੁਣ ਮੈਂ ਜੇ ਪੁਟਿਨ ਸੋਚੇ ਕਿ ਮੈਂ ਯੂਕਰੇਨ ਤੇ ਅਟੈਕ ਕੀਤਾ ਸੀ he put his own country in trouble. But other thing is that Europe is also still dependent on Russia's gas. For gasoline, for oil. Energy is still coming there. ਤੇ ਉਹਨਾਂ ਨੇ ਸਾਨੂੰ ਇਹਨਾਂ ਥ੍ਰੈਟ ਕੀਤਾ ਹੈ
ਫਿਨਲੈਂਡ ਨੂੰ ਥ੍ਰੈਟ ਕੀਤਾ ਕਿ ਤੁਹਾਡੀ ਅਸੀਂ ਬਿਜਲੀ ਬੰਦ ਕਰ ਦੇਵਾਂਗੇ। ਬਿਜਲੀ ਬੋਰਡ ਹੈਗਾ ਰਸ਼ੀਆ ਦਾ, ਜਿਨ੍ਹਾਂ ਨੇ ਕਲੀਅਰ ਕੀਤਾ ਹੈ ਫਿਨਲੈਂਡ ਨੂੰ, they are using almost 10% energy from Russia. So they have already just yesterday Russian ने क्या कहता है कि जैसे ਤੁਹਾਡੀ पावर बंद कर रहे हैं और पावर बंद कर दी थी. So now Europeans are, whole Europe is looking at how they can give them power, what they can do. This is what the condition is like. You know, in terms of retaliation, I think Europe they ਅੱਗੇ ਸਭ ਤੋਂ tough challenges है ये. These countries, they are facing some really tough choices. ਭਾਵੇਂ ਉਹ ਤੇਲ ਦੇ ਤੌਰ ਤੇ ਹੋਏ, ਜਿਸ ਤਰ੍ਹਾਂ ਤੁਸੀਂ ਕਿਹਾ ਬਿਜਲੀ ਦੇ ਤੌਰ ਤੇ, there is a global recession that is on the line. So ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਡੋਮੈਸਟਿਕ ਪ੍ਰੋਬਲਮਸ ਹੋਰ ਵੀ ਵੱਡੇ ਲੈਵਲ ਤੇ ਵੇਖਣ ਨੂੰ ਮਿਲ ਸਕਦੀਆਂ. ਜਸਟ ਦਿਸ ਐਗਜ਼ੈਕਟਲੀ ਹਾਊ ਵੀ ਆਰ ਐਕਸਪੀਰੀਐਂਸਿੰਗ ਹੀਅਰ ਇਨ ਦ ਯੂਨਾਈਟਿਡ ਸਟੇਟਸ. ਜਦੋਂ ਵੀ ਪ੍ਰੈਜ਼ੀਡੈਂਟ ਬਾਈਡਨ ਯੂਕਰੇਨ ਦੇ ਇਸ ਕ੍ਰਾਈਸਿਸ ਦੇ ਵਿੱਚ ਹੋਰ ਕਮਿਟਮੈਂਟ ਆਪਦੀ ਵਧਾਉਂਦੇ ਹੈ, ਉਹਨਾਂ ਦੇ ਅਪੋਨੈਂਟਸ ਐਂਡ ਮਾਮੂਲੀ ਲੋਕੀ ਇੱਥੇ ਅਮਰੀਕਾ ਦੇ ਵਿੱਚ ਇਹ ਕਹਿੰਦੇ ਕਿ ਸਾਡਾ ਕੀ, ਸਾਡੇ ਬਾਰੇ ਵੀ ਸੋਚੋ, ਸਾਡੇ ਲਈ ਤੁਸੀਂ ਕੀ ਕਰ ਰਹੇ ਹੋ. ਇਨਫਲੇਸ਼ਨ, ਗੈਸ ਪ੍ਰਾਈਸਿਸ, all of these things are priorities for the average American, for average citizens. So Europe has definitely big challenges ahead. But at the end of the day, you know, जो humanitarian crisis play out हो रही है, ਉਹਦੇ ਬਾਰੇ ਵੀ ਗੱਲ ਕਰਨੀ ਬਹੁਤ ਜ਼ਰੂਰੀ ਹੈ. ਵਰਲਡ ਲੀਡਰਸ ਤਾਂ ਆਪ ਦੀ ਕੋਸ਼ਿਸ਼ਾਂ ਜਾਰੀ ਰੱਖਣਗੇ, ਬਟ ਅਸੀਂ ਇੱਕ ਇੰਡੀਵਿਜੂਅਲ ਲੈਵਲ 'ਤੇ ਕੀ ਕੁਝ ਕਰ ਸਕਦੇ ਹਾਂ, ਖਾਸ ਕਰਕੇ ਯੂਕਰੇਨ ਦੇ ਵਿੱਚ ਇੰਨੀ ਵੱਡੀ ਹਿਊਮੈਨਿਟੇਰੀਅਨ ਕ੍ਰਾਈਸਿਸ, ਲੋਕੀ ਕਿੰਨੇ ਮਿਲੀਅਨਸ ਦੀ ਗਿਣਤੀ ਦੇ ਵਿੱਚ ਬੇਘਰ ਹੋ ਚੁੱਕੇ ਹੈ. You told me about a wonderful initiative President Biden ne recently announced ਕੀਤਾ called Uniting Ukraine, ਜੋ ਕਿ ਸਾਨੂੰ ਅਮਰੀਕਨਸ ਨੂੰ, ਇੱਥੇ ਰਹਿਣ ਵਾਲਿਆਂ ਨੂੰ ਮੌਕਾ ਦਿੰਦਾ ਹੈ ਇਸ ਐਫਰਟ ਦੇ ਵਿੱਚ ਥੋੜ੍ਹੀ ਜਿਹੀ ਮਦਦ ਕਰਨ ਦਾ. ਗੁਰਚਰਨ ਜੀ, ਅਖੀਰ ਦੇ ਵਿੱਚ ਮੈਂ ਪਲੀਜ਼ ਚਾਹਾਂਗੀ ਕਿ ਤੁਸੀਂ ਇਸ ਇਨੀਸ਼ੀਏਟਿਵ ਬਾਰੇ ਸਾਨੂੰ ਜਾਣਕਾਰੀ ਦੇਵੋ. ਅਸੀਂ ਕਿਸ ਤਰ੍ਹਾਂ ਉਨ ਯੂਕਰੇਨੀਅਨਸ ਦੀ ਮਦਦ ਕਰ ਸਕਦੇ ਹਾਂ ਜੋ ਇਸ ਵੇਲੇ ਇਸ ਵਾਰ ਦੇ ਵਿੱਚ ਫਸੇ ਹੋਏ ਹੈ. ਬੜਾ ਚੰਗਾ ਕੁਐਸਚਨ ਕੀਤਾ ਹੈ ਅਸ਼ਮਿਤਾ ਜੀ, ਐਂਡ ਦਿਸ ਇਜ਼ ਰੀਅਲੀ ਵੈਰੀ ਕਲੋਜ਼ ਟੂ ਮਾਈ ਹਾਰਟ. ਅਸੀਂ ਐਜ਼ ਅ ਸਿੱਖ ਕਮਿਊਨਿਟੀ, ਐਜ਼ ਅ ਏਸ਼ੀਅਨ ਕਮਿਊਨਿਟੀ, ਆਈ ਥਿੰਕ ਵੀ ਆਰ ਵੈਰੀ ਬਲੈਸਡ. ਵੀ ਆਰ ਹੇਅਰ. ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਸਾਡੇ ਤੇ. ਪ੍ਰੈਜ਼ੀਡੈਂਟ ਬਾਈਡਨ ਹੈਜ਼ ਜਸਟ ਸਾਈਨਡ ਵਨ ਐਗਰੀਮੈਂਟ ਜਿੱਥੇ ਕਿ ਅਪ ਟੂ 100,000 ਯੂਕਰੇਨੀਅਨ ਕੈਨ ਜੁਆਇਨ ਅਮਰੀਕਾ. If I wanted to get some Russians or Ukrainian here, they can come within few days. Oh wow. ਉਹਨਾਂ ਨੂੰ ਤੁਸੀਂ 2 ਸਾਲ ਰੱਖ ਸਕਦੇ ਹੋ ਆਪਣੇ ਘਰ. And if somebody knows some family, I've been to Ukraine so many times, knows so many families, so many people are in very bad shape. ਤੁਹਾਨੂੰ ਪਤਾ ਹੈ ਕਿੰਨੇ ਮਿਲੀਅਨ ਲੋਕ ਬੇਘਰ ਹੋ ਚੁੱਕੇ ਨੇ. 5 million are already right now in Europe. Yeah. Number of Ukrainians are coming through Mexico here. So ਫਿਰ ਇਹਨਾਂ ਨੇ ਕੋਈ ਟਾਈਟਲ 42 ਹੈਗਾ ਉਹਦਾ, ਮੈਂ ਤੁਹਾਨੂੰ ਦੈਟ ਇਜ਼ ਅ ਲੀਗਲ ਆਸਪੈਕਟ, ਉਹਦੇ ਥਰੂ ਲੋਕ ਇੱਥੇ ਆਏ ਨੇ. ਬਟ ਹੁਣ ਜਿਹੜਾ ਪ੍ਰੈਜ਼ੀਡੈਂਟ ਬਾਈਡਨ ਨੇ ਸਾਈਨ ਕੀਤਾ ਹੈ, ਉਹਦੇ ਨਾਲ ਕੀ ਹੋਏਗਾ ਕਿ ਤੁਸੀਂ ਅੱਜ ਤੁਸੀਂ ਕਹੋ ਕਿ these are this family you can sponsor, and you have to indicate that each family, if you are considering it, their cost is about $25,000 per year. ਜੀ. So for example, ਜੇ ਤੁਸੀਂ 100,000 ਕਮਾਉਂਦੇ ਹੋ ਤੇ ਤੁਸੀਂ 4 ਲੋਕਾਂ ਨੂੰ ਇੱਥੇ ਲੈ ਕੇ ਆ ਸਕਦੇ. ਉਹ 4 ਲੋਕ ਜਿਹੜੇ ਨੇ ਤੁਸੀਂ ਤੁਹਾਡੇ ਘਰ ਰੁਕਣਗੇ, ਤੁਸੀਂ 2 ਸਾਲ ਤੁਹਾਡੇ ਘਰ ਰੁਕ ਸਕਦੇ. Now best thing is people are very much scared nowadays ਕਿ ਜੀ ਮੈਂ ਕਿਸੇ ਰਿਫਿਊਜੀ ਲੈ ਕੇ ਆਵਾਂ, ਕੱਲ ਨੂੰ ਮੇਰੇ ਸਿਰ ਤੇ ਬਹਿ ਜਾ. So but there is a caveat in this agreement what President Biden has signed, that ਜਿਹੜੇ 2 ਸਾਲ ਤੁਸੀਂ ਰੱਖੋਗੇ, ਉਹਦੇ ਬਾਅਦ they can't sue you. Okay. And they have to go back. ਜੀ. But for 2 years if they are coming to you, ਤੁਸੀਂ ਕੋਈ ਕੰਮ ਵੀ ਲਗਾ ਸਕਦੇ ਹੋ, ਤੁਸੀਂ ਐਂਟਰਪ੍ਰੇਨਰ ਹੈਗੇ ਹੋ, ਤੁਸੀਂ ਉਹਨਾਂ ਨੂੰ ਕੰਮ ਵੀ ਦੇ ਸਕਦੇ ਹੋ. ਤੋ ਇਹ ਹੁਣ ਜਿਹੜੀ this is the humanitarian things. ਜੀ. ਇਹ ਕੋਈ ਪ੍ਰੈਸ਼ਰ ਨਹੀਂ ਹੈਗਾ ਕਿਸੇ ਨੂੰ. This is the humanitarian thing ਕਿ ਤੁਸੀਂ ਕਿਸੇ ਨੂੰ ਕਹਿ ਰਹੇ ਹੋ ਜੀ ਮੈਂ ਇੱਕ ਫੈਮਿਲੀ ਨੂੰ ਸਪਾਂਸਰ ਕਰ ਦਿੰਦਾ, 4 ਬੰਦੇ ਫੈਮਿਲੀ ਨੂੰ ਸਪਾਂਸਰ ਕਰ ਦਿੰਦਾ ਵਾਂ, ਉਹ ਮੇਰੇ ਘਰ ਆ ਕੇ ਰੁਕਣ, ਬੱਚੇ ਨੇ, ਫੈਮਿਲੀਜ਼ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਕੋਈ ਕੰਮ ਵੀ ਲਾ ਦਿਓ, ਆਪਣੇ ਤੁਹਾਡੇ ਫੈਕਟਰੀਆਂ ਦੇ ਕੰਮ ਵੀ ਕਰ ਸਕਦੇ. ਐਂਡ ਦੇ ਆਰ ਵੈਰੀ ਹਾਈਲੀ ਕੁਆਲੀਫਾਈਡ ਐਂਡ ਵੈਰੀ ਇੰਟੈਲੀਜੈਂਟ ਪੀਪਲ.
हो सकता है इंग्लिश नहीं जानते होंगे, बट दे आर वेरी नाइस पीपल एज आई अंडरस्टूड। मैं तो क्या मेरा 50 वारी यूक्रेन जाने का मौका बनया है, तो आई फील एंड आई रिक्वेस्ट माई ईच कम्युनिटी मेंबर कि whatever you can do, you should do it. If you need any further information on this issue, I'll be happy to give them information. And next time, Ashmita ji, I will be interested to get you on your event episode. One Ukrainian lady who was my colleague in the World Bank, she is doing this particular aspect and she's taking care of this with a larger way. And she was really interested to come today, but due to some circumstances she couldn't make it. But next time she will come. बिल्कुल बिल्कुल गुरचरण सिंह जी, एनी टाइम साडा ये मंच तुहाडे लई बिल्कुल एंड खास करके इहो जे एफर्ट्स लई ऑलवेज अवेलेबल है, ऑलवेज ओपन। थैंक यू सो मच वंस अगेन। यूनाइटिंग यूक्रेन इस इनिशिएटिव ਦਾ ਨਾਂ ਹੈਗਾ। ਅਗਰ ਤੁਸੀਂ ਕਿਸੇ ਪਰਿਵਾਰ ਨੂੰ ਯੂਕਰੇਨ ਤੋਂ ਇਸ ਵੇਲੇ ਥੋੜ੍ਹੇ ਸਮੇਂ ਲਈ ਹੋਸਟ ਕਰ ਸਕਦੇ ਹੋ ਤਾਂ ਕਿ ਉਹਨਾਂ ਨੂੰ ਉੱਥੇ ਨਾ ਹੋਣਾ ਪਏ ਜਿੱਥੇ ਇੰਨੀ ਬੁਰੀ ਤਰ੍ਹਾਂ ਇਹ ਜੰਗ ਜਾਰੀ ਹੈ। ਤੁਸੀਂ ਕਰ ਸਕਦੇ ਹੋ, ਉਹਨਾਂ ਨੂੰ ਸਿਰਫ ਸਪੋਰਟ ਤੁਸੀਂ ਕਰਨਾ ਹੈ। ਅਗਰ ਤੁਸੀਂ ਕੰਮ 'ਤੇ ਲਾਣਾ ਤੁਸੀਂ ਉਹ ਵੀ ਕਰ ਸਕਦੇ ਹੋ। ਯੂਨਾਈਟਿਡ ਸਟੇਟਸ ਗਵਰਨਮੈਂਟ ਵੱਲੋਂ, ਪ੍ਰੈਜ਼ੀਡੈਂਟ ਬਾਈਡਨ ਵੱਲੋਂ ਇਸ ਚੀਜ਼ ਨੂੰ ਗ੍ਰੀਨ ਲਾਈਟ ਕੀਤਾ ਗਿਆ ਹੈ। ਗੁਰਚਰਨ ਸਿੰਘ ਜੀ, ਥੈਂਕ ਯੂ ਸੋ ਮਚ ਫॉर योर टाइम एंड ऑफ कोर्स जो अज डिस्कशन की गई टू अंडरस्टैंड अ लिटिल बिट बैटर कि नेटो ਨੂੰ ਲੈ ਕੇ, ਇਸ ਐਕਸਪੈਂਸ਼ਨ ਨੂੰ ਲੈ ਕੇ ਕੀ ਕੁਛ ਡਿਵੈਲਪਮੈਂਟਸ ਹੋ ਰਹੀਆਂ ਹਨ। ਥੈਂਕ ਯੂ ਸੋ ਮਚ ਵੰਸ ਅਗੇਨ ਐਂਡ ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ ਗੁਰਚਰਨ ਸਿੰਘ ਜੀ। ਸਤਿ ਸ੍ਰੀ ਅਕਾਲ। ਥੈਂਕ ਯੂ। ਇਸ ਪੂਰੀ ਕਨਵਰਸੇਸ਼ਨ ਦੇ ਵਿੱਚ ਖਾਸ ਕਰਕੇ ਜਿੱਥੇ ਅਸੀਂ G7 ਸਮਿਟ ਦੀ ਗੱਲ ਕਰ ਰਹੇ ਹਾਂ ਉਹਦੇ ਵਿੱਚ ਇੰਡੀਆ ਦਾ ਵੀ ਇੱਕ ਬਹੁਤ ਵੱਡਾ ਰੋਲ ਰਿਹਾ। ਇਨਫੈਕਟ ਪ੍ਰਾਈਮ ਮਿਨਿਸਟਰ ਮੋਦੀ ਜਿਨ੍ਹਾਂ ਨੂੰ ਇਨਵਾਈਟ ਕੀਤਾ ਗਿਆ ਸੀ G7 ਸਮਿਟ ਦੇ ਵਿੱਚ, ਉਹਨਾਂ ਦੀ ਕੀ ਗੱਲਬਾਤ ਹੋਈ, ਭਾਵੇਂ ਉਹ ਪ੍ਰੈਜ਼ੀਡੈਂਟ ਬਾਈਡਨ ਦੇ ਨਾਲ ਹੋਏ ਜਾਂ ਹੋਰ G7 ਮੈਂਬਰਸ ਦੇ ਨਾਲ, ਲੀਡਰਸ ਦੇ ਨਾਲ, ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ। ਅੱਜ ਦਾ ਮੁੱਦਾ ਹੈ ਯੂਰਪ ਨੂੰ ਲੈ ਕੇ, ਨੇਟੋ ਨੂੰ ਲੈ ਕੇ ਵੱਖ-ਵੱਖ ਅਨਾਊਂਸਮੈਂਟਸ ਤੁਹਾਡੇ ਨਾਲ ਸ਼ੇਅਰ ਕੀਤੀਆਂ। ਬਟ ਇਸ ਹਫ਼ਤੇ G7 ਸਮਿਟ ਵੀ ਯੂਰਪ ਦੇ ਵਿੱਚ ਹੋਇਆ, ਜਰਮਨੀ ਦੇ ਵਿੱਚ G7 ਦੇ ਲੀਡਰ ਸਾਰੇ ਮਿਲੇ ਸੀ। ਇਸ ਮੀਟਿੰਗ ਦੇ ਵਿੱਚ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਵੀ ਇਨਵਾਈਟ ਕੀਤਾ ਗਿਆ ਅਤੇ ਉਹਨਾਂ ਦੀ ਕੁਛ ਮੀਟਿੰਗਸ ਹੋਈਆਂ ਵੱਡੇ ਵਰਲਡ ਲੀਡਰਸ ਦੇ ਨਾਲ, ਪ੍ਰੈਜ਼ੀਡੈਂਟ ਬਾਈਡਨ ਦੇ ਨਾਲ। ਇੰਡੀਆ ਦਾ ਬਹੁਤ ਇੱਕ ਇੰਟਰਸਟਿੰਗ ਸਟਾਂਸ ਰਿਹਾ ਹੈ ਇਸ ਪੂਰੀ ਰਸ਼ੀਅਨ ਕ੍ਰਾਈਸਿਸ ਦੇ ਵਿੱਚ ਐਂਡ ਇਸ G7 ਸਮਿਟ ਦੇ ਵਿੱਚ ਉਹ ਸਟਾਂਸ ਨੂੰ ਲੈ ਕੇ ਕਿਸ ਤਰ੍ਹਾਂ ਵੈਸਟਰਨ ਮੁਲਕਾਂ ਨੇ ਆਪ ਦੀ ਪੋਜੀਸ਼ਨ ਬਦਲੀ ਹੈ ਉਹ ਵੇਖਣ ਨੂੰ ਮਿਲਿਆ। ਜਦੋਂ ਇਹ ਰਸ਼ੀਅਨ ਕ੍ਰਾਈਸਿਸ ਸ਼ੁਰੂ ਹੋਈ ਸੀ, ਰਸ਼ੀਆ ਨੇ ਪਹਿਲੇ ਯੂਕਰੇਨ ਨੂੰ ਇਨਵੇਡ ਕੀਤਾ ਸੀ। ਜੋ ਵੱਡੀ ਵੈਸਟਰਨ ਪਾਵਰਸ ਸੀਗੀਆਂ, ਭਾਵੇਂ ਯੂਨਾਈਟਿਡ ਸਟੇਟਸ ਹੋਏ, ਯੂਰਪ ਦੇ ਲੀਡਰਸ ਹੋਣ, ਉਹਨਾਂ ਨੇ ਬਹੁਤ ਵਿਰੋਧ ਕੀਤਾ, ਧਮਕੀਆਂ ਦਿੱਤੀਆਂ ਬਾਕੀ ਉਨ ਦੇਸ਼ਾਂ ਨੂੰ ਜੋ ਰਸ਼ੀਆ ਦੇ ਨਾਲ ਸੰਬੰਧ ਰੱਖਦੇ ਸੀ, ਭਾਵੇਂ ਉਹ ਫਾਈਨੈਂਸ਼ੀਅਲ ਤੌਰ 'ਤੇ ਹੋਣ ਤਾਂ ਕਿ ਸੈਂਕਸ਼ਨਸ ਲਾਗੂ ਕੀਤੀ ਜਾਣ ਜਾਂ ਕਿਸੇ ਵੀ ਕਾਮਰਸ ਜਾਂ ਬਿਜ਼ਨਸ ਡੀਲਿੰਗਸ ਦੇ ਨਾਤੇ ਹੋਏ, ਜਿਸ ਤਰ੍ਹਾਂ ਇੰਡੀਆ, ਚਾਈਨਾ ਰਸ਼ੀਆ ਤੋਂ ਤੇਲ ਲੈਂਦੇ ਆ, ਉਹਨਾਂ ਦੇ ਨਾਲ ਹੋਰ ਵੱਖ-ਵੱਖ ਬਿਜ਼ਨਸ ਡੀਲਿੰਗਸ ਕਰਦੇ ਆ, ਕਾਮਰਸ ਰੱਖਦੇ ਆ। ਉਸ ਟਾਈਮ ਇੰਡੀਆ ਨੂੰ ਵੀ ਕਿਹਾ ਗਿਆ ਸੀ ਕਿ ਅਗਰ ਤੁਸੀਂ ਇਹੋ ਜਿਹਾ ਕਾਮਰਸ, ਇਹੋ ਜਿਹੀ ਬਿਜ਼ਨਸ ਡੀਲਿੰਗਸ ਰਸ਼ੀਆ ਨਾਲ ਜਾਰੀ ਰੱਖੋਗੇ ਤੁਹਾਡੇ ਲਈ ਵੀ ਕੌਨਸੀਕੁਐਂਸਿਸ ਹੋਣਗੀਆਂ। ਬਟ ਅੱਜ ਦੀ ਡੇਟ ਦੇ ਵਿੱਚ, ਖਾਸ ਕਰਕੇ ਇਸ G7 ਸਮਿਟ ਦੇ ਵਿੱਚ ਵੈਸਟਰਨ ਮੁਲਕਾਂ ਦੀ ਜੋ ਟੋਨ ਸੀਗੀ ਉਹ ਇੰਡੀਆ ਵੱਲ ਥੋੜ੍ਹੀ ਵੱਖਰੇ ਤੌਰ 'ਤੇ ਸੁਣਨ ਨੂੰ ਮਿਲੀ। ਇਨਫੈਕਟ ਇਹ ਇੱਕ ਕੋਟ ਕਹੀ ਗਈ ਕਿ ਇੰਡੀਆ ਡਜ਼ਨਟ ਹੈਵ ਟੂ ਚੂਜ਼ ਸਾਈਡਸ, ਕਿ ਇਸ ਕ੍ਰਾਈਸਿਸ ਦੇ ਵਿੱਚ ਇੰਡੀਆ ਨੂੰ ਸਾਈਡਸ ਚੂਜ਼ ਕਰਨ ਦੀ ਲੋੜ ਨਹੀਂ ਹੈਗੀ। ਉਹ ਆਪ ਦੇ ਜੋ ਸੰਬੰਧ ਰਸ਼ੀਆ ਨਾਲ ਰੱਖਣਾ ਚਾਹੁੰਦੇ ਰੱਖ ਸਕਦੇ ਹੈ। The big question here is why? ਇੰਡੀਆ ਲਈ ਵੀ ਕੁਐਸਚਨ ਮਾਰਕ ਬਣਦਾ ਹੈ ਅਤੇ ਵੈਸਟਰਨ ਮੁਲਕਾਂ ਲਈ ਵੀ ਕੁਐਸਚਨ ਮਾਰਕ ਬਣਦਾ ਹੈ। ਵੈਸਟਰਨ ਮੁਲਕਾਂ ਦੀ ਪਹਿਲੇ ਗੱਲ ਕਰਦੇ ਹਾਂ, ਕਿਉਂ ਆਲ ਆਫ ਅ ਸਡਨ ਯੂਨਾਈਟਿਡ ਸਟੇਟਸ ਵਰਗੇ ਸੁਪਰ ਪਾਵਰਸ ਇੰਡੀਆ ਨੂੰ ਇੰਨੀ ਖੁੱਲ੍ਹੀ ਛੂਟ ਦੇ ਰਹੇ ਹੈ ਕਿ ਤੁਸੀਂ ਰਸ਼ੀਆ ਦੇ ਨਾਲ ਬਿਜ਼ਨਸ ਕਰਨਾ ਹੈ, ਰਿਲੇਸ਼ਨਸ ਰੱਖਣੇ ਰੱਖ ਸਕਦੇ ਹੋ। goes back to the NATO priorities, ਜਿਸ ਤਰ੍ਹਾਂ ਤੁਹਾਨੂੰ ਪ੍ਰੋਗਰਾਮ ਦੀ ਸ਼ੁਰੂਆਤ 'ਚ ਦੱਸਿਆ ਸੀ। ਨੇਟੋ ਦੀ ਪ੍ਰਾਇਓਰਿਟੀਜ਼ ਨਵੀਂ ਜੋ ਦੱਸੀਆਂ ਗਈਆਂ ਸਾਨੂੰ ਇਸ 2 ਦਿਨ ਦੇ ਸਮਿਟ ਦੇ ਵਿੱਚ, ਉਹਦੇ ਵਿੱਚ ਨਾ ਕਿ ਸਿਰਫ ਰਸ਼ੀਆ ਨੂੰ ਐਡਵਰਸਰੀ ਕਿਹਾ ਗਿਆ ਹੈ ਬਟ ਚਾਈਨਾ ਨੂੰ ਵੀ ਇੱਕ ਸਟ੍ਰੈਟੇਜਿਕ ਚੈਲੰਜ ਦੇ ਤੌਰ 'ਤੇ ਰੈਕਗਨਾਈਜ਼ ਕੀਤਾ ਗਿਆ। ਪਹਿਲੇ ਕਦੀ ਵੀ ਚਾਈਨਾ ਨੇਟੋ ਦੇ ਰੇਡਾਰ 'ਤੇ ਇਸ ਤਰ੍ਹਾਂ ਨਹੀਂ ਵੇਖਣ ਨੂੰ ਮਿਲਿਆ। ਨਾਓ ਆਲ ਆਫ ਅ ਸਡਨ
ਚਾਈਨਾ ਇੱਕ ਸਟ੍ਰੈਟੇਜਿਕ ਚੈਲੰਜ ਹੈ ਐਂਡ ਆਫ ਕੋਰਸ ਚਾਈਨਾ ਨੂੰ ਬੈਲੈਂਸ ਕਰਨ ਲਈ, ਉਹਨਾਂ ਨੂੰ ਕਾਊਂਟਰ ਕਰਨ ਲਈ ਸਭ ਤੋਂ ਵੱਡਾ ਐਲਾਈ ਵੈਸਟਰਨ ਮੁਲਕਾਂ ਦਾ, ਯੂਨਾਈਟਿਡ ਸਟੇਟਸ ਦਾ, ਇੰਡੀਆ ਹੈਗਾ ਉਸ ਏਰੀਆ ਦੇ ਵਿੱਚ। ਇਨਫੈਕਟ ਪ੍ਰੈਜ਼ੀਡੈਂਟ ਬਾਈਡਨ ਨੇ ਅਨਾਉਂਸ ਕੀਤਾ ਕਿ $600 ਬਿਲੀਅਨ ਦਾ ਇੱਕ ਇਨੀਸ਼ੀਏਟਿਵ, ਇੰਟਰਨੈਸ਼ਨਲ ਇਨਫਰਾਸਟ੍ਰਕਚਰ ਇਨੀਸ਼ੀਏਟਿਵ ਜਾਰੀ ਕੀਤਾ ਜਾਊਗਾ ਉਸ ਰੀਜਨ ਦੇ ਵਿੱਚ, ਜਿਹਦਾ ਸਭ ਤੋਂ ਵੱਡਾ ਰਿਸਿਪੀਐਂਟ ਹੋਏਗਾ ਇੰਡੀਆ। And this is to combat, directly counter the Belt and Road Initiative ਜੋ ਕਿ ਚਾਈਨਾ ਵੱਲੋਂ ongoing ਹੈਗਾ ਉਸੇ ਚੀਜ਼ ਲਈ, ਉਸੇ ਕੰਮ ਲਈ ਉਸ ਰੀਜਨ ਦੇ ਵਿੱਚ। ਸੋ ਚਾਈਨਾ ਨੂੰ ਕਿਸ ਤਰ੍ਹਾਂ ਕਾਊਂਟਰ ਕਰਨ ਲਈ ਵੈਸਟਰਨ ਮੁਲਕ, ਯੂਨਾਈਟਿਡ ਸਟੇਟਸ ਵੱਲੋਂ ਇਹੋ ਜਿਹੇ ਕੰਸੈਸ਼ਨਸ ਦਿੱਤੀਆਂ ਜਾ ਰਹੀਆਂ ਇੰਡੀਆ ਵਰਗੇ ਮੁਲਕਾਂ ਨੂੰ, ਇਹ ਚੀਜ਼ ਸਮਝਣੀ ਕੋਈ ਇੰਨੀ ਔਖੀ ਨਹੀਂ ਹੈ। ਐਂਡ ਆਫ ਕੋਰਸ ਇੰਡੀਆ ਕਿਉਂ ਨਹੀਂ ਆਪਣੇ ਸੰਬੰਧ ਹੋਰ ਵੀ ਮਜ਼ਬੂਤ ਕਰੂਗਾ, ਪਿਓਰਲੀ ਫਰਮ ਅ ਬਿਜ਼ਨਸ ਸਟੈਂਡ ਪੁਆਇੰਟ। ਅਗਰ ਤੁਸੀਂ ਤੇਲ ਦੀ ਗੱਲ ਕਰਦੇ ਹੋ, ਕਿੰਨਾ ਸਸਤਾ ਤੇਲ ਇੰਡੀਆ ਨੂੰ ਮਿਲ ਰਿਹਾ ਪਿਛਲੇ 4 ਮਹੀਨਿਆਂ ਦੇ ਵਿੱਚ। ਉਸ ਧਮਕੀ ਤੋਂ ਬਾਅਦ ਇੰਡੀਆ ਨੇ ਆਪ ਦੀ ਜੋ ਤੇਲ ਦੀ ਸਪਲਾਈ ਰਸ਼ੀਆ ਤੋਂ ਲੈਂਦੇ ਸੀ ਉਹਨੂੰ ਵਧਾਇਆ। ਇਨਫੈਕਟ 76 ਮਿਲੀਅਨ ਬੈਰਲਸ ਖਰੀਦੇ ਗਏ। ਇੰਡੀਆ ਨੇ ਰਸ਼ੀਆ ਤੋਂ ਤੇਲ, ਕਰੂਡ ਆਇਲ ਦੇ 76 ਬੈਰਲਸ ਲਿੱਤੇ ਸਿਰਫ ਤਾਂ ਸਿਰਫ ਪਿਛਲੇ 4 ਮਹੀਨਿਆਂ ਦੇ ਵਿੱਚ, ਐਂਡ ਉਹ ਵੀ ਇੱਕ ਬਹੁਤ ਹੀ ਵਧੀਆ ਡਿਸਕਾਊਂਟਡ ਪ੍ਰਾਈਸ ਤੇ 30% ਦੇ ਡਿਸਕਾਊਂਟਡ ਪ੍ਰਾਈਸ ਤੇ ਤੇਲ ਲਿੱਤਾ ਗਿਆ। ਸੋ ਆਫ ਕੋਰਸ ਜੋ ਵੀ ਡਿਪਲੋਮੈਟਿਕ ਜਾਂ ਜੀਓਪੋਲੀਟੀਕਲ ਇਸ਼ੂਜ਼ ਹੋਣ, ਜੋ ਵੀ ਹਿਊਮੈਨਿਟੇਰੀਅਨ ਕ੍ਰਾਈਸਿਸ ਹੋਏ, ਵਾਰ ਹੋਏ, ਕੁਛ ਵੀ ਹੋਏ, ਇੰਡੀਆ ਲਈ ਇਹੋ ਜਿਹੀ ਡੀਲ ਇਨਕਾਰ ਕਰਨਾ ਬਹੁਤ ਹੀ ਔਖਾ ਇਸ ਵੇਲੇ ਹੋ ਰਿਹਾ। ਬਟ ਜਿਸ ਤਰ੍ਹਾਂ ਇਸ ਚੀਜ਼ ਨੂੰ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ, G7 ਸਮਿਟ ਤੇ ਵੀ ਪ੍ਰਾਈਮ ਮਿਨਿਸਟਰ ਮੋਦੀ ਨੇ ਕਿਹਾ ਕਿ ਇੰਡੀਆ ਉਨ ਡਿਵੈਲਪਿੰਗ ਮੁਲਕਾਂ ਦੀ ਆਵਾਜ਼ ਬਣ ਕੇ ਖੜ ਕੇ ਬੋਲ ਰਿਹਾ ਹੈ ਕਿ ਸਾਡੇ ਕੋਲ ਉਹ ਲਗਜ਼ਰੀ ਨਹੀਂ ਹੈਗੀ ਕਿ ਅਸੀਂ ਤੇਲ ਨੂੰ, ਸਸਤੇ ਤੇਲ ਨੂੰ ਅੱਜ ਦੀ ਡੇਟ ਦੇ ਵਿੱਚ ਇਸ ਇਕਨੋਮਿਕ ਗਲੋਬਲ ਸਿਚੁਏਸ਼ਨ ਦੇ ਵਿੱਚ ਇਨਕਾਰ ਕਰ ਸਕਦੇ ਹਾਂ ਕਿ ਕੋਈ ਜੋ ਰਿਚ ਕੰਟਰੀ ਹੈ ਉਹਨਾਂ ਲਈ ਸ਼ਾਇਦ ਇਹ ਚੀਜ਼ ਆਸਾਨ ਹੋਏ। ਇਹੋ ਜਿਹੇ ਤੇਲ ਨੂੰ, ਇਹੋ ਜਿਹੇ ਡੀਲ ਨੂੰ ਇਨਕਾਰ ਕਰਨਾ ਸਾਡੇ ਲਈ ਨਹੀਂ ਹੈ, ਐਂਡ ਅਸੀਂ ਇਸ ਚੀਜ਼ ਦੇ ਵਿੱਚ ਇਕੱਲੇ ਵੀ ਨਹੀਂ ਹਾਂ। ਸੋ ਇਸ ਨੂੰ ਲੈ ਕੇ ਪ੍ਰਾਈਮ ਮਿਨਿਸਟਰ ਮੋਦੀ ਨੂੰ ਕੋਈ ਡਿਫਿਕਲਟ ਟਾਈਮ ਨਹੀਂ ਫੇਸ ਕਰਨਾ ਪਿਆ ਇਨਫੈਕਟ। ਐਂਡ ਅੱਜ ਦੀ ਡੇਟ ਦੇ ਵਿੱਚ ਇੱਕ ਵਧੀਆ ਐਗਜ਼ਾਮਪਲ ਇੰਡੀਆ ਸੈੱਟ ਕਰ ਰਿਹਾ ਕਿ ਕਿਸ ਤਰ੍ਹਾਂ ਤੁਸੀਂ ਉਹ ਬੈਲੈਂਸਿੰਗ ਐਕਟ ਅਚੀਵ ਕਰ ਸਕਦੇ ਹੋ ਕਿ ਭਾਵੇਂ ਵੈਸਟਰਨ ਪਾਵਰਸ, ਦੁਨੀਆ ਦੀ ਸੁਪਰ ਪਾਵਰਸ ਵੀ ਕਹਿ ਰਹੀਆਂ ਕਿ ਤੁਸੀਂ ਇਸ ਮੁਲਕ ਦੇ ਨਾਲ ਨਹੀਂ ਕੁਝ ਬਿਜ਼ਨਸ ਕਰ ਸਕਦੇ, ਨਹੀਂ ਉਹਨਾਂ ਨੂੰ ਸਪੋਰਟ ਕਰ ਸਕਦੇ, ਸੈਂਕਸ਼ਨਸ ਦੇ ਵਿੱਚ ਹਿੱਸਾ ਲਵੋ, ਇੰਡੀਆ ਆਪ ਦਾ ਪਾਥ ਇੱਕ ਵੱਖਰਾ ਹੀ ਰੱਖ ਰਿਹਾ ਹੈ। ਵੈਰੀ ਇੰਟਰਸਟਿੰਗ ਲੈਸਨਸ ਟੂ ਬੀ ਲਰਨਡ ਹੀਅਰ ਡਿਪਲੋਮੈਟਿਕ ਤੌਰ 'ਤੇ। ਬਟ ਆਫ ਕੋਰਸ ਸਭ ਤੋਂ ਵੱਡੀ ਹੈਡਲਾਈਨ ਤਾਂ ਨੇਟੋ ਦੀ ਐਕਸਪੈਂਸ਼ਨ ਹੀ ਹੈਗੀ। ਇਹਨੂੰ ਲੈ ਕੇ, ਰਸ਼ੀਆ ਨੂੰ ਲੈ ਕੇ, ਇਸ ਜੰਗ ਨੂੰ ਲੈ ਕੇ ਕੀ ਕੁਛ ਆਉਣ ਵਾਲੇ ਸਮੇਂ ਦੇ ਵਿੱਚ ਇੰਪੈਕਟ ਹੁੰਦਾ ਹੈ, ਸਾਡੀ ਤਾਂ ਅਖੀਰ ਦੇ ਵਿੱਚ ਇਹੀ ਅਰਦਾਸ ਹੈ ਕਿ ਇਹ ਜੋ ਵਾਰ ਹੈ ਛੇਤੀ ਤੋਂ ਛੇਤੀ ਖਤਮ ਹੋਏ। ਉਨ ਲੋਕਾਂ ਜਿਨ੍ਹਾਂ ਦੀ ਜ਼ਿੰਦਗੀਆਂ ਬਰਬਾਦ ਹੋ ਚੁੱਕੀਆਂ ਉਹਨਾਂ ਨੂੰ ਕੋਈ ਹੈਲਪ ਦਿੱਤੀ ਜਾਏ, ਤੇ ਜੋ ਹਲੇ ਵੀ ਆਪ ਦੇ ਮੁਲਕ ਲਈ, ਯੂਕਰੇਨ ਲਈ ਲੜ ਰਹੇ ਹੈ, ਉਹਨਾਂ ਨੂੰ ਸਪੋਰਟ ਦਿੱਤੀ ਜਾਏ। once again ਇਨੀਸ਼ੀਏਟਿਵ ਪ੍ਰੈਜ਼ੀਡੈਂਟ ਬਾਈਡਨ ਵੱਲੋਂ ਯੂਨਾਈਟਿਡ ਯੂਕਰੇਨ ਜੋ ਅਨਾਊਂਸ ਕੀਤਾ ਹੈ ਉਹਦੇ ਬਾਰੇ ਵੀ ਜਾਣਕਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ। ਅਗਰ ਤੁਸੀਂ ਇਸ ਇਨੀਸ਼ੀਏਟਿਵ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੋ, ਯੂਕਰੇਨ ਦੇ ਕਿਸੇ ਵੀ ਪਰਿਵਾਰ ਨੂੰ ਜਾਂ ਇੰਡੀਵਿਜੂਅਲ ਨੂੰ ਇੱਥੇ ਹੋਸਟ ਕਰਨਾ ਚਾਹੁੰਦੇ ਹੋ ਥੋੜ੍ਹੇ ਚਿਰ ਲਈ, ਤੁਸੀਂ ਜ਼ਰੂਰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਤੁਹਾਨੂੰ ਗੁਰਚਰਨ ਜੀ ਨਾਲ ਕੰਟੈਕਟ ਕਰਾ ਦਾਂਗੇ। ਇਸ ਪ੍ਰੋਗਰਾਮ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਹਿੱਸਾ ਲੈਣਾ ਉਹਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੁਸੀਂ ਹਮੇਸ਼ਾ ਸਾਨੂੰ ਲਿਖ ਸਕਦੇ, ਕੋਈ ਵੀ ਕੁਐਸਚਨ, ਕਮੈਂਟ, ਤੁਹਾਡਾ ਕੁਐਸਚਨ ਜਾਂ ਕੰਸਰਨ ਹੋਏ ਉਹਦੇ ਨਾਲ info@justbroadcasting.com, ashmita@justbroadcasting.com। ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।